हेलो स्टूडेंट्स, वेलकम टू चेतन भारत लर्निंग। अपन पंजाब जीके थ्रू एमसीक्यूज कर रहे थे। कल वाली क्लास च अपन ज्योग्राफी रिलेटेड क्वेश्चंस किए पंजाब के कंटेक्स्ट च। अज की क्लास च अपन कुछ इकोनॉमी रिलेटेड क्वेश्चंस देखांगे पंजाब जीके दे ही कंटेक्स्ट च। तो आओ स्टार्ट करते हैं। फर्स्ट क्वेश्चन जिहड़ा आपां डिस्कस करांगे, पंजाब लीड्स इन द प्रोडक्शन ऑफ विच सिट्रस फ्रूट्स। कहड़े सिट्रस फ्रूट की प्रोडक्शन च पंजाब नंबर वन है? किन्नू, लैमन, एरेंज या ऑरेंज या नन ऑफ दीज। करैक्ट आंसर यदा होगा किन्नू। ये जड़ा किन्नू प्रोडक्शन है अबोहर वाली बेल्ट च, अबोहर फाजिलका वाली बेल्ट च कंसनट्रेटड है, तो पंजाब किन्नू प्रोडक्शन च नंबर वन पर आंदा है। नैक्सट क्वेश्चन पर मूव करते हैं आप। अबाउट हाउ मच एरिया ऑफ पंजाब इज अंडर कल्टीवेशन। किन्ना एरिया पंजाब दा अंडर कल्टीवेशन है, या आप इनू होर वर्ड्स च जो क्वेश्चन फ्रेम करना हो, अप्रोक्सीमेटली हाउ मच इज दी नेट सोन एरिया ऑफ पंजाब। तो काफ़ी ज़्यादा प्रपोर्शन ऑफ पंजाब दा एरिया अंडर कल्टीवेशन है। करैक्ट आंसर है, ऑप्शन थोड़े सामने है, 70%, 83%, 35%, 38%। करैक्ट आंसर है यदा बी 83%। 83% ऑफ पंजाब एरिया इज अंडर कल्टीवेशन। नैट सोन एरिया ऑफ पंजाब भी जिमें अदर वर्ड्स मैं तुम्हें दसिया, इट इज 83%। नैक्सट क्वेश्चन, वट परसेंटेज ऑफ पंजाब टोटल एरिया अंडर कल्टीवेशन इज इरीगेटेड इन पंजाब। आप पिछले क्वेश्चन च टोटल एरिया अंडर कल्टीवेशन देखिया, हूँ जरा आ थर्ड क्वेश्चन है भी उस कल्टीवेटेड एरिया च इरीगेटेड पोर्शन किन्ना है। अगेन ये पोर्शन भी डिसप्रपोर्शनेटली ज़्यादा है। इंडिया के आप गल करिए, वन ऑफ द बेस्ट परफॉर्मिंग स्टेट्स है पंजाब एज फार एज एरिया अंडर इरीगेशन इज कंसर्न। ऑप्शन है 90%, 93%, 97% या 100%। गैस करो किन्ना होना चाहिए थोड़े हिसाब नाल। करैक्ट आंसर है थर्ड क्वेश्चन का सी 97%। This much area is under irrigation in Punjab. Almost 100% ही हो गया, but mind it, completely 100% नहीं है। Next question, which of the following is the most important industry of Punjab? Hosiery, iron and steel industry, cement industry या chemicals industry? दसो जी। पंजाब च जड़ी mineral based industries है वो थोड़ियाँ जहाँ कट है। होजरी इंडस्ट्री लुधियाना वाले एरिया च काफ़ी ज़्यादा यह कंसनट्रेटड है। होजरी इंडस्ट्री इज द मोस्ट इंपॉर्टेंट इंडस्ट्री ऑफ पंजाब ए। नेक्स्ट क्वेश्चन, विच इज़ द बिगेस्ट ग्रेन मार्केट इन एशिया। किसे जमाने च ए टाइटल साडा शहर, मेरा शहर कोटकपूरा होल्ड करता सीगा। चलो ये हुण अज इह दा दिन आ गया कि ऑप्शन से भी नहीं आया बेचारा। फोर ऑप्शन आर ए पट्टी, बी मलोट, सी रोपड़, डी खन्ना। बिगेस्ट ग्रेन मार्केट इन एशिया कैड़ी है जी इन चारा च? करैक्ट आंसर है यदा डी खन्ना। खन्ना की ग्रेन मार्केट एशिया की सब तो वड्डी ग्रेन मार्केट है। नैक्सट क्वेश्चन, इन विच मंथस इज शुगर कैन ग्रोन इन पंजाब। कमाद गन्ना केड़े मंथस च पंजाब च सो किया जाता है? थोड़ा जहा नॉर्मल क्रॉप्स नालों यदा वड्डा हुंदा है ग्रोइंग सीजन। पंजाब विच यह मार्च अप्रैल दे मंथ्स च ग्रो किया जाता है, तो यह आंसर है सी मार्च अप्रैल। नैक्सट क्वेश्चन, विच अमंग द फॉलोइंग, सॉरी टाइपिंग एरर अगेन, विच अमंग द फॉलोइंग इज नॉट द खरीफ क्रॉप। दो तरह द्रॉप्स होंगे, रबी क्रॉप्स एंड खरीफ क्रॉप्स। खरीफ क्रॉप जी सॉरी रबी क्रॉप जी आप विंटर से ग्रो करते हैं, खरीफ क्रॉप जी समर मॉनसूनल सीजन से ग्रो की जाती हैं। इन विच ऑफ द फॉलोइंग क्वेश्चन है इज नॉट द खरीफ क्रॉप, सॉरी ए मिलेट्स, बी मस्टर्ड, सी मेज या डी ग्राम। बाकी सारिया खरीफ क्रॉप्स है, एक खरीफ क्रॉप नहीं हैगी, आंसर है मस्टर्ड। सरों जड़ी है ये आप वीट नाल ग्रो करते हैं, वीट इज़ अ रबी क्रॉप। मस्टर्ड इटसेल्फ, मस्टर्ड भी एक रबी क्रॉप है। सरों के जड़े खेत है विंटर सीजन च यह ग्रो किए जाते हैं। इहदा आंसर है बी, मस्टर्ड इज नॉट अ खरीफ क्रॉप। नैक्सट क्वेश्चन, विच डैम इन पंजाब जनरेट्स मैक्सिमम यूनिट्स ऑफ हाइडल पार। सब तो ज़्यादा हाइडल पार कहड़े डैम तो जनरेट होंगी है? भाखड़ा डैम, पोंग डैम, थीन डैम या नन ऑफ दीज। करैक्ट आंसर है इहदा
ਈਜ਼ੀ ਕੁਐਸਚਨ ਸੀਗਾ ਆਈ ਗੈਸ ਇਹ ਤਾਂ ਪੌਂਗ ਡੈਮ ਤਾਂ ਪੰਜਾਬ 'ਚ ਹੈ ਹੀ ਨਹੀਂ, ਇਹ ਤਾਂ ਹੈ ਹੀ ਹਿਮਾਚਲ 'ਚ। ਥੇਨ ਡੈਮ ਆਪਾਂ ਕੱਲ੍ਹ ਕੁਐਸਚਨ ਕੀਤਾ ਸੀ, ਮਹਾਰਾਜਾ ਰਣਜੀਤ ਸਾਗਰ ਡੈਮ ਦਾ ਹੀ ਪੁਰਾਣਾ ਨਾਮ ਸੀ ਥੇਨ ਡੈਮ। ਐਂਡ ਭਾਖੜਾ ਡੈਮ ਰਿਵਰ ਸਤਲੁਜ ਅਤੇ ਰਿਵਰ ਰਾਵੀ 'ਤੇ, ਇਹਨਾਂ ਦੋਨਾਂ 'ਚ ਤੁਸੀਂ ਚੂਜ਼ ਕਰਨਾ ਸੀਗਾ। ਜ਼ਿਆਦਾ ਹਾਈਡਲ ਐਨਰਜੀ ਆਪਾਂ ਭਾਖੜਾ ਡੈਮ ਤੋਂ ਪ੍ਰੋਡਿਊਸ ਕਰਦੇ ਹਾਂ, ਅਤੇ ਇਹਦਾ ਆਂਸਰ ਆਊਗਾ ਏ ਭਾਖੜਾ ਡੈਮ। ਨੈਕਸਟ ਕੁਐਸਚਨ, ਵਿਚ ਟਾਊਨ ਇਨ ਪੰਜਾਬ ਮੈਨੂਫੈਕਚਰ ਮੈਕਸੀਮਮ ਨੰਬਰ ਆਫ ਸਪੋਰਟਸ ਗੁੱਡਸ। ਸਪੋਰਟਸ ਗੁੱਡਸ ਲਈ ਪੰਜਾਬ ਦਾ ਕਿਹੜਾ ਸ਼ਹਿਰ ਜਾਣਿਆ ਜਾਂਦਾ? ਹੁਣੇ ਮੈਂ ਗੱਲ ਕੀਤੀ ਸੀ ਹੋਜ਼ਰੀ ਪ੍ਰੋਡਕਟਸ ਲਈ ਲੁਧਿਆਣਾ ਜਾਣਿਆ ਜਾਂਦਾ ਹੈ, ਵੁਲਨ ਗੁੱਡਸ ਲਈ ਧਾਰੀਵਾਲ ਹੈ ਅੰਮ੍ਰਿਤਸਰ ਦੇ ਨੇੜੇ ਉਹ ਜਾਣਿਆ ਜਾਂਦਾ, ਸਪੋਰਟਸ ਗੁੱਡਸ ਲਈ ਕਿਹੜਾ ਸ਼ਹਿਰ ਜਾਣਿਆ ਜਾਂਦਾ? ਜੀ ਹਾਂ, ਜਲੰਧਰ। ਇਹ ਜਲੰਧਰ ਵੁੱਡ ਬੀ ਦੀ ਰਾਈਟ ਆਂਸਰ। ਆਪਸ਼ਨ ਤੁਸੀਂ ਆਈ ਗੈਸ ਪੜ੍ਹ ਹੀ ਲਈਆਂ ਹੋਣੀਆਂ, ਜਲੰਧਰ ਅੰਮ੍ਰਿਤਸਰ ਲੁਧਿਆਣਾ ਫਿਰੋਜ਼ਪੁਰ, ਇਹਨਾਂ 'ਚ ਜਲੰਧਰ ਸ਼ਹਿਰ ਜਾਣਿਆ ਜਾਂਦਾ ਸਪੋਰਟਸ ਗੁੱਡਸ ਲਈ। ਨੈਕਸਟ ਕੁਐਸਚਨ, ਵਿਚ ਟਾਊਨ ਇਨ ਪੰਜਾਬ ਐਕਸੈਲਸ ਇਨ ਫਰਨੀਚਰ ਮੈਨੂਫੈਕਚਰਿੰਗ। ਫਰਨੀਚਰ ਲਈ ਕਿਹੜਾ ਟਾਊਨ ਜਾਣਿਆ ਜਾਂਦਾ ਹੈ? ਫਗਵਾੜਾ, ਬਟਾਲਾ, ਕਰਤਾਰਪੁਰ ਜਾਂ ਨਨ ਆਫ ਦੀਸ? ਕਰੋ ਗੈਸ। ਕਰੈਕਟ ਆਂਸਰ ਇਹਦਾ ਹੋਣਾ ਚਾਹੀਦਾ ਹੈ ਕਰਤਾਰਪੁਰ। ਜਲੰਧਰ ਦੇ ਨੇੜੇ ਸ਼ਹਿਰ ਹੈ ਕਰਤਾਰਪੁਰ, ਇਹ ਫਰਨੀਚਰ ਮੈਨੂਫੈਕਚਰਿੰਗ ਲਈ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ, ਵਿਚ ਸਿਟੀ ਇਨ ਪੰਜਾਬ ਡੋਮੀਨੇਟਸ ਇਨ ਵਨਸਪਤੀ ਘੀ ਮੈਨੂਫੈਕਚਰਿੰਗ? ਵਨਸਪਤੀ ਘੀ ਮੈਨੂਫੈਕਚਰਿੰਗ ਲਈ ਕਿਹੜਾ ਸ਼ਹਿਰ ਜਾਣਿਆ ਜਾਂਦਾ ਹੈ? ਅੰਮ੍ਰਿਤਸਰ, ਬੀ ਜਲੰਧਰ, ਸੀ ਲੁਧਿਆਣਾ, ਡੀ ਗੁਰਦਾਸਪੁਰ? ਗੈਸ ਕਰੋ ਜੀ ਕੀ ਆਂਸਰ ਹੋਣਾ ਚਾਹੀਦਾ ਇਹਦਾ ਵਨਸਪਤੀ ਘੀ ਲਈ। ਕਰੈਕਟ ਆਂਸਰ ਹੈ ਇਹਦਾ ਅੰਮ੍ਰਿਤਸਰ, ਏ। ਅੰਮ੍ਰਿਤਸਰ ਇਜ਼ ਨੋਨ ਫਾਰ ਵਨਸਪਤੀ ਘੀ ਮੈਨੂਫੈਕਚਰਿੰਗ। ਨੈਕਸਟ ਕੁਐਸਚਨ, ਪੰਡੋ ਡੈਮ ਇਜ਼ ਔਨ ਵਿਚ ਰਿਵਰ? ਏ ਸਤਲੁਜ, ਬੀ ਬਿਆਸ, ਸੀ ਰਾਵੀ ਜਾਂ ਡੀ ਚਨਾਬ? ਡੈਮਸ ਵਗੈਰਾ ਬੱਚੇ ਤੁਹਾਡੇ ਐਗਜ਼ਾਮ ਪੁਆਇੰਟ ਆਫ ਵਿਊ ਤੋਂ ਇੰਪੋਰਟੈਂਟ ਹੈ, ਤੁਹਾਨੂੰ ਇੰਪੋਰਟੈਂਟ ਜਿਹੜੀਆਂ ਪੰਜਾਬ ਦੀਆਂ ਰਿਵਰਸ ਹੈ ਉਹਨਾਂ ਦੇ ਡੈਮਸ ਪਤਾ ਹੋਣੇ ਚਾਹੀਦੇ ਹੈ। ਸਤਲੁਜ ਰਿਵਰ 'ਤੇ ਕਿਹੜੇ ਡੈਮਸ ਹੈ, ਬਿਆਸ ਰਿਵਰ 'ਤੇ ਕਿਹੜੇ ਡੈਮਸ ਹੈ, ਰਾਵੀ ਰਿਵਰ 'ਤੇ ਕਿਹੜੇ ਡੈਮਸ ਹੈ? ਇਹ ਜਿਹੜਾ ਪੰਡੋ ਡੈਮ ਹੈ ਇਟਸ ਔਨ ਰਿਵਰ ਬਿਆਸ। ਆਪਾਂ ਮਨਾਲੀ ਘੁੰਮਣ ਜਾਂਦੇ ਹਾਂ ਤਾਂ ਰਸਤੇ 'ਚ ਜਗ੍ਹਾ ਵੀ ਆਉਂਦੀ ਹੈ ਪੰਡੋ, ਉੱਥੇ ਪੰਡੋ ਡੈਮ, ਪੰਡੋ ਰਿਜ਼ਰਵਰ ਬਣਿਆ ਹੋਇਆ, ਦੈਟਸ ਔਨ ਰਿਵਰ ਬਿਆਸ। ਰਿਵਰ ਬਿਆਸ 'ਤੇ ਦੋ ਡੈਮਸ ਇੰਪੋਰਟੈਂਟ ਹੈ, ਇੱਕ ਪੌਂਗ ਡੈਮ, ਹੁਣੇ ਆਪਾਂ ਪਿਛਲੇ ਕੁਐਸਚਨ 'ਚ ਦੇਖਿਆ ਸੀਗਾ ਪੌਂਗ ਡੈਮ, ਇਹ ਵੀ ਹਿਮਾਚਲ 'ਚ ਹੈ ਪਰ ਰਿਵਰ ਬਿਆਸ ਉੱਪਰ ਹੈ। ਦੂਸਰਾ ਪੰਡੋ ਡੈਮ ਜਿਸ 'ਤੇ ਆਹ ਕੁਐਸਚਨ ਹੀ ਆਇਆ ਹੋਇਆ, ਇਟਸ ਆਲਸੋ ਇਨ ਹਿਮਾਚਲ ਪ੍ਰਦੇਸ਼ ਐਂਡ ਔਨ ਰਿਵਰ ਬਿਆਸ। ਨੈਕਸਟ ਕੁਐਸਚਨ 'ਤੇ ਮੂਵ ਕਰਦੇ ਹਾਂ, ਸਰਹੰਦ ਕਨਾਲ ਇਜ ਕਨੈਕਟਡ ਵਿਦ ਵਿਚ ਰਿਵਰ? ਕਿਹੜੀ ਰਿਵਰ ਤੋਂ ਸਰਹੰਦ ਕਨਾਲ ਨਿਕਲਦਾ ਹੈ? ਏ ਬਿਆਸ, ਬੀ ਸਤਲੁਜ, ਸੀ ਰਾਵੀ, ਡੀ ਘੱਗਰ? ਕੀ ਹੈ ਜੀ ਕਰੈਕਟ ਆਂਸਰ, ਗੈਸ ਕਰੋ। ਦੀ ਕਰੈਕਟ ਆਂਸਰ ਫੋਰ ਦਿਸ ਕੁਐਸਚਨ ਸ਼ੁੱਡ ਬੀ ਬੀ ਸਤਲੁਜ। ਰਿਵਰ ਸਤਲੁਜ ਤੋਂ ਸਰਹੰਦ ਕਨਾਲ ਨਿਕਲਦਾ ਹੈ। ਨੈਕਸਟ ਕੁਐਸਚਨ, ਵੇਅਰ ਹੈਜ਼ ਦੀ ਪੰਜਾਬ ਸੈਂਟਰਲ ਯੂਨੀਵਰਸਿਟੀ ਬਿਨ ਇਸਟੈਬਲਿਸ਼ਡ? ਪੰਜਾਬ ਸੈਂਟਰਲ ਯੂਨੀਵਰਸਿਟੀ ਕਿੱਥੇ ਇਸਟੈਬਲਿਸ਼ ਕੀਤੀ ਗਈ ਹੈ? ਏ ਬਰਨਾਲਾ, ਬੀ ਪਟਿਆਲਾ, ਸੀ ਬਠਿੰਡਾ ਜਾਂ ਡੀ ਅੰਮ੍ਰਿਤਸਰ? ਕਰੈਕਟ ਆਂਸਰ ਹੈ ਇਹਦਾ, ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਹੈਜ਼ ਬੀਨ ਇਸਟੈਬਲਿਸ਼ਡ ਐਟ ਸੀ ਬਠਿੰਡਾ। ਨੈਕਸਟ ਕੁਐਸਚਨ 'ਤੇ ਮੂਵ ਕਰਦੇ ਹਾਂ, ਇਹ ਅੱਜ ਦੀ ਕਲਾਸ ਦਾ ਤੁਹਾਡਾ ਲਾਸਟ ਕੁਐਸਚਨ ਵੀ ਹੋਊਗਾ। ਵਿਚ ਸਿਟੀ ਇਨ ਪੰਜਾਬ ਡਸ ਪ੍ਰੋਡਿਊਸ ਮੈਕਸੀਮਮ ਕੁਆਂਟਿਟੀ ਆਫ ਹੋਜ਼ਰੀ? ਇਸ ਬਾਰੇ ਮੈਂ ਪਹਿਲਾਂ ਹੀ ਤੁਹਾਡੇ ਨਾਲ ਡਿਸਕਸ਼ਨ ਕਰ ਲਈ ਹੈ। ਏ ਚੰਡੀਗੜ੍ਹ, ਬੀ ਅੰਮ੍ਰਿਤਸਰ, ਸੀ ਲੁਧਿਆਣਾ ਜਾਂ ਡੀ ਹੁਸ਼ਿਆਰਪੁਰ? ਕਰੈਕਟ ਆਂਸਰ ਇਹਦਾ ਹੋਣਾ ਚਾਹੀਦਾ ਆਪਣੀ ਪੁਰਾਣੇ ਵਾਲੀ ਡਿਸਕਸ਼ਨ ਦੇ ਹੀ ਬੇਸਿਸ 'ਤੇ, ਸੀ ਲੁਧਿਆਣਾ। ਲੁਧਿਆਣਾ ਇਜ਼ ਨੋਨ ਫੋਰ ਇਟਸ ਹੋਜ਼ਰੀ ਪ੍ਰੋਡਕਟਸ। ਤਾਂ ਇਹ ਕੁਛ ਕੁਐਸਚਨ ਸੀਗੇ ਜਿਹੜੇ ਅੱਜ ਮੈਂ ਤੁਹਾਡੇ ਨਾਲ ਡਿਸਕਸ ਕਰਨੇ ਸੀ ਵਿਦ ਰਿਸਪੈਕਟ ਟੂ ਇਕੋਨਮੀ ਆਫ ਪੰਜਾਬ। ਨੈਕਸਟ ਕਲਾਸ ਤੋਂ ਫਿਰ ਤੋਂ ਆਪਾਂ ਇਹ ਸਾਈਕਲ ਰਿਪੀਟ ਕਰਾਂਗੇ, ਕੁਛ ਹਿਸਟਰੀ ਦੇ ਕੁਐਸਚਨ ਦੇਖਾਂਗੇ, ਕੁਛ ਆਪਾਂ ਜੋਗ੍ਰਫੀ ਦੇ ਕੁਐਸਚਨ ਦੇਖਾਂਗੇ, ਇਕੋਨਮੀ ਦੇ ਕੁਐਸਚਨ ਦੇਖਾਂਗੇ, ਕਲਚਰ ਆਫ ਪੰਜਾਬ ਦੇ ਕੰਟੈਕਸਟ 'ਚ ਆਪਾਂ ਕੁਛ ਕੁਐਸਚਨ ਵਗੈਰਾ ਦੇਖਾਂਗੇ। ਫਿਰ ਇਸੇ ਤਰ੍ਹਾਂ ਆਪਾਂ ਇਹ ਨਾ ਸਾਈਕਲ ਹਰ ਹਫ਼ਤੇ ਰਿਪੀਟ ਕਰਾਂਗੇ, ਹਿਸਟਰੀ ਆਫ ਪੰਜਾਬ, ਜੋਗ੍ਰਫੀ ਆਫ ਪੰਜਾਬ, ਕਲਚਰ ਆਫ ਪੰਜਾਬ, ਇਕੋਨਮੀ ਆਫ ਪੰਜਾਬ। ਕੱਲ੍ਹ ਦੀ ਕਲਾਸ 'ਚ ਤੁਹਾਨੂੰ ਕਲਚਰ ਆਫ ਪੰਜਾਬ ਦੇ ਕੁਐਸਚਨ ਆਉਣਗੇ। ਆਈ ਹੋਪ ਦਿਸ ਸੈਸ਼ਨ ਵਾਜ ਯੂਸਫੁਲ ਟੂ ਯੂ ਪੀਪਲ। ਰੈਗੂਲਰਲੀ ਆਪਾਂ ਜੇ ਥੋੜ੍ਹੇ ਬਹੁਤ MCQs ਕਰਦੇ ਰਹਾਂਗੇ, ਆਪਾਂ ਨੂੰ ਪਤਾ ਵੀ ਨਹੀਂ ਲੱਗੂਗਾ ਅਤੇ ਆਪਣਾ ਨਾਲ ਨਾਲ ਪੰਜਾਬ ਵੀ ਤਿਆਰ ਹੁੰਦਾ ਰਹੂਗਾ। ਜਿਹੜਾ ਬਲਕ ਆਫ ਦੀ ਪ੍ਰੈਪਰੇਸ਼ਨ ਟਾਈਮ ਹੈ, ਮੈਂ ਤੁਹਾਨੂੰ ਐਡਵਾਈਸ ਕਰੂੰਗਾ ਕਿ ਤੁਸੀਂ ਸੀ ਸੈਟ ਵਾਲੇ ਕੁਐਸਚਨਸ 'ਤੇ ਪ੍ਰੋਪਰ ਫੋਕਸ ਕਰੋ, ਉਹਦੀ ਰੈਗੂਲਰਲੀ ਤੁਸੀਂ ਪ੍ਰੈਕਟਿਸ ਕਰੋ, ਕਿਉਂਕਿ ਸੀ ਸੈਟ ਇਹੋ ਜਿਹਾ ਪੋਰਸ਼ਨ ਹੈ ਜਿਹੜਾ ਤੁਹਾਡਾ ਪ੍ਰੈਕਟਿਸ ਨਾਲ ਹੀ ਤੁਸੀਂ ਇੰਪਰੂਵ ਕਰ ਸਕਦੇ ਹੋ। ਇੱਕ ਤਾਂ ਹੁੰਦਾ ਸਮਝਣਾ, ਹੈਲਪਸ ਅਸ ਟੂ ਸਰਟਨ ਐਕਸਟੈਂਟ, ਉਸ ਤੋਂ ਬਾਅਦ ਤਾਂ ਆਪਣੀ ਪ੍ਰੈਕਟਿਸ ਹੁੰਦੀ ਹੈ।
डेली अपना सी सैड की प्रैक्टिस करिए, थोड़ा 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 करके रिवाइज करते रहिए। पंजाब अपना नाल नाल ये थोड़े बहुत 5-10 क्वेश्चन जड़े आप कर लें, 20-25 क्वेश्चन जड़े आप कर लें, उन्होंने कवर हो जाता है। तो दैट्स ऑल, मैं इन्नी ही आही क्वेश्चन अज थोड़े नाल डिस्कस करने से। कल तो मैं फिर मिलूंगा कल्चर ऑफ पंजाब के कंटेक्स्ट क्वेश्चन लैके। दैट्स ऑल फ्रॉम माई साइड, थैंक यू।